جناب ذاکر قاضی زیشان عباس افچان ذکر محمد و آل محمد بیان فرمان گے اور ان اعتبار سے سید ذاکرین جناب ذاکر سید مرتاز زنشاہ صاحب جناب قاضی زیشان عباس بی بی آدی اکال ملنے
بسم اللہ کرا ماں حسین کے راضی ہوں کال ملنے دے ور جڑالی دیدی جناب عباد پاس ویکھیا کہ بیبی آدی کیویں بولن نال او شرابی دے ایویں بول کبیر دکھائیو کیویں ٹرن سوڑیاں آیا گلیاں وچوں ایویں ٹر کے وی بسم اللہ کرا میں نہ کرا لکھ دفعہ پڑھا بی بی آدی کیویں بولن نال شرابی دے ایویں بول کبیر دکھائی کیویں ٹرن سوڑی گلیاں وچوں ایویں ٹر کے وی اچھے جڑے نہیں رو سکے کوشش کرے نہ کوئی آخالی نہ ہونے جائے فوج دا ٹوڑا جرنیل تیوان دیا ختم لڑائیاں آو آگیا ہے جند آسرت وٹوریاں وطن تو زہر جڑی آدی آئی غازی یاد رکھے میں تیرے آسرت ٹر دی پئی الحسمت دلیلہ آو آ گیا ہے جند آسرت او ٹریاں وطن تو زہرا حسین دی مارا دی پڑا بھائی سانو کیوں لٹے آئے وہ وچ خیمے جڑیا دیا نگازیا میں ساڑے چھڑا بڑا لا کوئی نہیں بلاؤں نے بلسوں نے استقبال کی کنے نرازیاں حق کی انجے بن گائی بہمانا نلی دیا دیا نو سرکار عباس تے جتنی دیر میں پڑھا کہیں جو سنو جو میں نماز ہی نماز پڑھ گا میں تو کہیں دے پاس ہے نال رات بیٹھا رون دو ہوئے کہ تو ہی دیا تو ویک کے تو میرے رات روانا لے امام آکے تو مجھو وینا تین پتہ نائی علی دیا دیا کیویں رو دیا مرحبا مرحبا مدینہ تو پری بی بی آدی آئی مستور انو گھبراو نہیں میرے نال عباس ہر جات میری سین غازی نو یاد کیتا ہے اور ماں نو کتنا ہائی بھروسہ ماں کے دسا جدا واپس والی انا لی دیا دنیا تے باشیر اعلان کیتا ہے مدینہ دے سردار ہوں مدینہ دے سردار اکڑ کے واللہ عباس کی ماں کیا کوئی کربلا عباس ہی ہائی بشیرہ دا بی بی کوئی تا نہیں ہو تو حسین دا بھرا ہے صدویں دا نوکر ہے اجر کو من اللہ بی بی آدھی بشیر داس میرا غازی ولیا یا کوئی نہ بشیرہ دا پل پوچھیا حسین ولیا اکبر ولیا ہے قاسم والے آئے بی بی آدھیے جی میرا عباس والے آئے والے سب تو خیر ہے بشیر آدھا تیرا عباس لہ گیا بی بی آدھیے دس سکنا میرے غازی نو مارن والے کتنے آئے بشیر آکھے نو لکھ رون والے میری سائن دے چہرے تے جلال آیا نہ کر میرے کھیر دی توہین نہ ہی نو لکھ تو لاندا بشیر روندا روندا مٹی تے جان پی آئے وے کیا تا نہ ہی لاندا بہن برا دی چپ کھا گئی
ਆਦਾਈ ਮੈਨੂੰ ਇਜਾਜ਼ਤ ਦੇ ਭੈਣਾਂ ਦੀਆਂ ਚਾਦਰਾਂ ਦਾ ਜੋਸ਼ ਅੱਲਾ ਸੁਬਹਾਨਲਾ ਔਰ ਜਦੋਂ ਤਾਂ ਦੀ ਰਾਤ ਨੂੰ ਫੌਜਾਂ ਇਕੱਠੀਆਂ ਹੋਈਆਂ ਨਾ ਇਹ ਜਿਹੜੀ ਰਾਤ ਗੁਜ਼ਾਰੀ ਨੇ ਬਹਿਣ ਵਾਲੀ ਦਾ ਵਿਰਾ ਮੌਜੂਦ ਆਈ ਮਾਂ ਵਾਲੀ ਦਾ ਪੁੱਤਰ ਮੌਜੂਦ ਆਈ ਇਸ ਟਾਈਮ ਨੂੰ ਬਹਿਣ ਵਾਲੀ ਤੇ ਵਿਰਾ ਕੁਸ ਗਏ ਮਰਹਬਾ ਬੜੇ ਮਾਰਫਤ ਵਾਲੇ ਬੰਦੇ ਬੈਠੇ ਮਾਂ ਵਾਲੀ ਦੇ ਪੁੱਤਰ ਕੁਸ ਗਏ ਸੈਣ ਫਿਰਜ਼ਾ ਆਖਿਆ ਹੁਣ ਸ਼ਿਮਰ ਦਾ ਲਸ਼ਕਰ ਆ ਗਏ ਹੁਣ ਇਬਨ ਸਾਦ ਦਾ ਲਸ਼ਕਰ ਆ ਗਏ ਬੀਬੀਆਂ ਦੀ ਅੰਮਾ ਇਹ ਹੈ ਨਾ 9 ਲੱਖ ਅੰਮਾ ਪੂਰੀ ਕੈਨਾਤ ਇਕੱਠੀ ਆ ਵੰਨੇ ਜਦ ਤੱਕ ਮੇਰਾ ਅੱਬਾਸ ਆਲੀਆ ਦੀ ਜ਼ਮਾਨਤ ਤੱਕ ਨਹੀਂ ਪਾਉਂਦੀ ਬੀਬੀਆਂ ਦੀ ਇਹ ਸਾਰੀ 9 ਲੱਖ ਇੱਕ ਅੱਬਾਸ ਕਾਰਡ ਮੰਗਾਈ ਗਈ ਮਾਂ ਹੁਸੈਨ ਦੀ ਨਾਜ਼ਰੀ ਉਹਨੇ ਇੱਕ ਮੁੱਠ ਤਹਿਰ ਗੁਜ਼ਰੇ ਨਾ ਬਹਿ ਮੈਂ ਬਹਿਰ ਲੂ ਮੈਂ ਦੀਏ ਰੋਜ਼ਾਨਾ ਸਰਕਾਰ ਅੱਬਾਸ ਦੀ ਕਬਰ 'ਤੇ ਸ਼ਹਾਦਤ ਪੜਿਆ ਇੱਕ ਦੇ ਬਹਿਰ ਲੂ 8 ਸਾਲ ਦਾ ਪੁੱਤਰੇ ਆਦਨ ਬਾਬਾ ਜਾਨ ਇੱਕ ਗੱਲ 'ਤੇ ਜਵਾਬ ਦਿਓ ਸਰ ਚਵਿਆ ਜੀ ਨਾ ਸਾਰੀ ਰਾਤ ਮੁਕਾਣ ਦੇਵੜੀ ਹੈ ਬਾਬਾ ਮੈਂ ਅਕਸਰ ਤੁਹਾਡੇ ਕੋਲ ਸੁਣਿਆ ਹੈ ਕਿ ਅੱਬਾਸ ਇਤਨੇ ਕੱਦਾਵਰ ਹਨ ਘੋੜੇ ਦੀ ਸੀਨ ਇੱਕ ਭਵੇਂ ਨਾ ਪੈਰ ਜ਼ਮੀਨ ਨਾਲ ਮਸ ਹੁੰਦੇ ਹਨ ਬਾਬਾ ਵਾ ਤੁਸਾਂ ਕਿਉਂ ਪੜ੍ਹਦੇ ਹੋ ਕਿ ਗਾਜ਼ੇ ਦੀ ਕਬਰ ਕਿਉਂ ਛੋਟੀ ਹੈ ਮੈਂ ਤੀ ਗਸ਼ ਕਰ ਗਿਆ ਸ਼ਗੀਰਤਾ ਤਲੀਆ ਮਲੀਏ ਪੁੱਤਰ ਦੀ ਪਛਾਣੀ ਚੌਂਕਿਆ ਤੇ ਨਗਰੂਆ ਇੰਜ ਕਾਸਮ ਦੀ ਲਾਸ਼ ਦੇ ਟੁਕੜੇ ਨਹੀਂ ਹੋਏ ਜਿਵੇਂ ਅੱਬਾਸ ਦੀ ਲਾਸ਼ ਤੇ ਹੋਏ ਜਿਹੜਾ ਸਜਾਦ ਨੂੰ ਮਿਲਿਆ ਹੈ ਉਹ ਚਾਚੇ ਦੀ ਕਬਰ ਬਣਾਈ ਮਾਂ ਹੁਸੈਨ ਦੀ ਰਾਜ਼ੀ ਹੋਏ ਆਵਾਂ ਆਪਣੇ ਮਕਸਦ 'ਤੇ ਤੁਸੀਂ ਕਾਫੀ ਥੱਕੇ ਹੋਏ ਹੋ ਸਾਰੀ ਰਾਤ ਵੀ ਪੁਰਸੇ ਦਿੱਤੇ ਨੇ ਸਾਰੀ ਰਾਤ ਹੀ ਰੋਂਦੇ ਰਹੇ ਹੋ ਸਾਰੀ ਦੀਵਾਰ 'ਤੇ ਮਾਤਮ ਕੀਤਾ ਨੇ ਲੇਕਿਨ ਇਹ ਗੱਲ ਰੋਇੰਦੀ ਹੈ ਤੁਸੀਂ ਅਲੀ ਦੀਆਂ ਧੀਆਂ ਨਾਲੋਂ ਤਾਂ ਜ਼ਿਆਦਾ ਥੱਕੇ ਹੋਏ ਕੋਈ ਨਹੀਂ ਜਿਹੜੀ ਮਾਂ ਦੀ ਕਬਰ 'ਤੇ ਅੱਧ ਰਾਤ ਲੰਘਦੇ ਆ ਤੇ ਵੇਖ ਕੇ ਆ ਜਾ ਹੁਸੈਨ ਸਾਰੇ ਤੁਰੇ ਵੈਂਦੇ ਹੋ ਅਸਾਂ ਕਿਹਦੇ ਵਜਣਾ ਹੈ ਇੰਜ ਰੋਵੋ ਇਮਾਮ ਜ਼ਮਾਨਾ ਦਿੰਦੀ ਵੇ ਯਾਰੀ ਵਾਲੀ ਰਾਤ ਸਾਡੀ ਪਰਦੇਦਾਰ ਮਰਹਬਾ ਹੁਸੈਨ ਦੇ ਮਹਾਰਾਜੇ ਨੇ ਬਿਸਮਿਲ੍ਲਾ ਮੈਂ ਵੀ ਬਹਿਰ ਲੂਣ ਆਖਿਆ ਇਹ ਕਾਸਮ ਦੀ ਲਾਸ਼ ਪਮਾਲ ਨਹੀਂ ਹੋਈ ਜਿਵੇਂ ਗਾਜ਼ੀ ਦੀ ਲਾਸ਼ ਪਮਾਲ ਹੋਈ ਹੈ ਤੁਹਾਡੀ ਦੁਆ ਨਾਲੋਂ ਮੈਂ ਮਕਾਮ ਵੇਖ ਆਇਆ ਇੱਕ ਬਾਜ਼ੂ ਅਲਹਿਦਾ ਇੱਕ ਬਾਜ਼ੂ ਅਲਹਿਦਾ ਮਿੰਬਰ ਦੀ ਕਸਮ ਹੈ ਵੇਖ ਕੇ ਆਖਿਆ ਆਖਾ ਸ਼ਬੀਰ ਜੰਗ ਦੀ ਇਜਾਜ਼ਤ ਆਉਂ ਆਪਣੇ ਮਕਸਦ ਤੇ ਹੁਸੈਨ ਆਖਿਆ ਤੂੰ ਮੇਰੀ ਫੌਜ ਦਾ ਜਰਨੈਲ ਹੈ ਗਾਜ਼ੀ ਸੱਜੇ ਡਿੱਠਾ ਹੈ ਵੱਧ ਖੱਬੇ ਡਿੱਠਾ ਹੈ ਕਦਮਾਂ 'ਤੇ ਹੱਥ ਲਾ ਕੇ ਆਦਾ ਮਾਲਾ ਮੈਨੂੰ ਫੌਜ ਤਾਂ ਵੀ ਖਾ ਜਦੋਂ ਮੈਂ ਜਰਨੈਲ ਹਾਂ ਮੇਰਾ ਅਕਬਰ ਤੁਰ ਗਿਆ ਮੇਰਾ ਕਾਸਮ ਤੁਰ ਗਿਆ ਮੇਰੇ ਉਹਨ ਮੁਹੰਮਦ ਤੁਰ ਗਏ ਆਕਾ ਸ਼ਬੀਰ ਫਰਮਾਇਆ ਗਾਜ਼ੀ ਜੇ ਤੱਕ ਤੂੰ ਹੈ ਜੰਗ ਜੰਗ ਹੈ ਗਾਜ਼ੀ ਤੋਂ ਲੈ ਵੰਜਣਾ ਹੈ ਮੇਰੀਆਂ ਭੈਣਾਂ ਤੇ ਬੁਰਕੇ ਰੁੱਟੀ ਹੋ ਜਾਣਾ ਮੌਲਾ ਜੇ ਨਾ ਵੀ ਲੜਨ ਦੇਵਣਾ ਤੇਰੀ ਮਾਂ ਮੇਰੇ ਚੋਲੇ ਕਿਉਂ ਸੀਤੇ ਰੋਂਦੇ ਹੋ ਖਿਆਮ ਵਿੱਚ ਸਹਿਣ ਲਬਾਬਾ ਖਤੂਨ ਹਰਮ ਜਨਾਬੇ ਅੱਬਾਸ ਬਿਲਾਲ ਕਸ਼ਮੀਰ ਛੁੱਟੀ ਦੀ ਕੱਢ ਚਾਈ ਖੜੀ ਇੱਕ ਹੱਥ ਫਜ਼ਲ ਦੀ ਪਕੜੀ ਖਲੀ ਅੱਬਾਸ ਮੈਨੂੰ ਰਾਹ ਬਣਾ ਦੇ ਕਿਤੇ ਬੀਬੀਆਂ ਦੀ ਨਜਾ ਫਸ਼ਰਾ ਉੱਥਾ ਕਿਆ ਕਰੇ ਸੇ ਬੀਬੀਆਂ ਦੀ ਅਲੀ ਦੀ ਕਬਰ 'ਤੇ ਆਖਸਾਂ ਹੁਸੈਨ ਦੇ ਸਾਰੇ ਮਾਰੇ ਗਏ ਗਾਜ਼ੀ ਅੱਲਾ ਤੱਕ ਜੀਂਦਾ ਹੈ ਸੈਯਦਾਦਨ ਮਜਬੂਰ ਆ ਇਜਾਜ਼ਤ ਨਹੀਂ ਮਿਲਣੀ ਬੀਬੀਆਂ ਦੀ ਹੁਸੈਨ ਦੀ ਧੀ ਖਾਲੀ ਮਸ਼ਕੀਜ਼ਾ ਹਰ ਖੈਮੇ 'ਚ ਲੈ ਕੇ ਇੱਕ ਵਾਰੀ ਗਈ ਹੈ ਗਾਜ਼ੀ ਤੇਰੇ ਖੈਮੇ 'ਚ 9 ਵਾਰੀ ਆਈ ਹੈ ਜਦੋਂ 9ਵੀਂ ਵਾਰੀ ਆਈ ਹੈ ਨਾ ਮੈਂ ਕੁਰਾਨ ਦੀ ਤਿਲਾਵਤ ਸ਼ੁਰੂ ਕੀਤੀ ਹੈ ਜਿਹੜੇ ਮਾਵਾਂ ਦੀ ਚੋਲੀਆਂ ਤੋਂ ਮਸਾਇਬ ਸੁਣਨ ਲੱਗੇ ਹੋ ਜਿਹੜੇ ਚਿੱਟੀਆਂ ਦਾੜੀਆਂ ਵਾਲੇ ਬੈਠੇ ਹੋ ਜਦੋਂ ਮੈਂ ਤਵੱਜੋ ਨਹੀਂ ਨਾ ਕੀਤੀ ਰੋਂਦੀ ਰੋਂਦੀ ਮਿੱਟੀ 'ਤੇ ਬਹਿ ਗਈ ਹੈ ਆਸਮਾਨ ਦੇ ਪਾਸੇ ਵੇਖ ਕੇ ਆਦੀ ਮੇਰੇ ਅੱਲਾ ਇਨਸ਼ਾਅੱਲਾ ਕੋਈ ਗਰੀਬ ਹੀ ਨਾ ਹੋਵੇ
جی معصوم کا پہلا قدم چاچے کے خیمے چ آیا چاچا اس ویلے ویسے گداس کر مر ویسے معصوم تیرے باپ اجازت نہیں دینا جنہیں وفا سن کراؤن گیا تھی چاچے کے پاس ویکیا دیا وقت اجازت میں لے دا ہاں معصوم بیبیا دے چاچا وقت میرا دل لاتا ہے مشک میں آ پڑے گیا ان مشک چائس چاچے کے پاس ڈٹھا چاچا تھوڑا قد اچا میرا قد چھوٹا چاچا تھوڑا جھکو عباس تھوڑا جھک چاچا اور جھکو جڑے قدیمی ادار بیٹھے دونوں ہاتھ عباس نے معصوم کے قدم سے آئے کن کے پچھو آواز آئی ہے عباس میں بطور راضی ہے مرحبا تو میرے حسین دی اللہ کی بھی اتنی وفا کی اگے اگے معصوم حسین پیچھے مولا عباس حسین دے خیمے پہلا قدم آیا جڑے ماتمی بیٹھے ہو حسین تو کرسی چھٹ گئی ہے نجب کے پاس ویکیا دن بابا ہوں توں جا تے دیا جان دی میں غازی چھوڑی ہوئی ہے بابا میرے چاچے نے کیا ہے سیدہ دن بچڑا چور چور ایک باب دن گل دا جواب دے بابا حکم کرو تیرا کتنے مہینے دا ہے بابا چھ مہینے دا حسین کہ میرے براد سات پیر تائی وے کتنے سال دا ہے بابا 32 سال دا ہے دید بشانی کیوں کیا دن سوچ کے ٹورے نہ اپنا بچی نہ میرا بچی یاد رکھے غازی باد پھپیاں رو رہے سبھی بابا میں رقص کر دوں تسا ہے حسین آدم ٹھیک ہے سفارش بوں وڈی آندی ہے یا تیری اجازت تو دیکھو لے جا تیرے آسرت مدینہ چھوڑیا خیمے دے در تین عباس نظر ٹکائیں پڑھے نے انما یرید اللہ لیذہب عنکم رجس اہل البیت ویطہرکم تطہیرا جیویں جو بیٹھی آئی اما پتہ کر کون سوال لیے سائن فضا واپس ولن بی بی ادی آمنو المال عباس ابال قدم چائس کیوں سوال بنے ہوتا ہے سید آدم جے کاش منگا دے سو بی بی ادی میں تو سکھ دی ودیاں کدائی حاضی منگے جڑے بہن والے برا بیٹھے ہو بہن کو جو برا موت دی اجازت منگے دے سے عباس دیا برا ہوئے آلی جی بہن ہوئے بے کے دن سین منگا بی بی ادی حکم کر بے کے دن دین دیو تو موت دی اجازت تو سا سنے آئے میں پڑھ چھوڑے سوکھا ہے آلی سین دے دل تے نشتر چلے بی بی ادی پہلی دفعہ وہ بھی موت منگی ہے بسم اللہ ماں حسین تے راضی ہونے باوے ہوئی آگئے کوئی زیادہ دیر نہ باہاں انہوں پہلی دفعہ بابا جی وہ بھی موت بی بی ادی میں علی دی سخی دھیاں جا پاس موت اجازت ہے ایک بہن دی حسرت پوری کر جا سین حکم کرو گھوڑا خیمت منگا نا ایک واری میں چڑھ کے بھی کھا جو میرا بابا کیڈا سونا لگتا ہے رومن والے خیمت اشل آیا بی بی آکھے اما فضا ہر خیمت منا دی کر جائے آلیہ دا اجڑ نہ ویکھڑ ہوئے آلیہ دے خیمت آوے شہادت دو بڑا جملہ پیا دینا جدا بی بیاں دوڑیاں نا نکے نکے بچے ماما دے دامن چھات پا کے دن اما کیڑے خیمے پانی آیا بی بی آدھی ان پانی نہیں ہے آلیاں اجڑ گئی ہے آل عظمت اللہ ساریاں بی بیاں کٹھیوں ہی ہیں منظر کر بلا لائے ہیں خیمے اچھ غازی درمیان اچھ چگیر تو بی بیاں نے حالہ بنایا ہے بی بی آدھی گھوڑے تے چاڑ عباس سجے دکھا لات کھپے ڈٹا حقل مار کیا دن کہن گیا میرے اکبر آمد محمد آج میں گھوڑے تے چڑھا بڑا اللہ کوئی نہیں
अचानक घोड़े की रका पिछे खत है कौन है हाले हाले आवाज आई है चाड़ा मैं कासम दी बेवा मां चढ़ावना मौला तो उर्बत का हुक्का दिता कासम दी लाज दे हर टुकड़े परवाज करके आके अम्मा जल्दी वन मेरे उस्ताद ते औखी बन गई गाजी जी ने चाया हौसले नाल तू सभी मुकान दे मैं भी मुकान दे लव गाजी का घोड़ा खैमे पहला चक्कर कटिया हुसैन रोना शुरू किया है गाजी के घोड़े दूए चक्कर कटिया अमामा खुल के गल चाया त्रीया चक्कर कटते पाया जे मासूम हुसैन निके निके हाथ जोड़े चाचा या घोड़े तू लाया या मैदान तोरवान क्यों मासूमा आदे चाचा तेरे घोड़े हूं चक्कर कटे मेरे बाबा मरण तो पहले परवेश मरहबा बिस्मिल्लाह करा लाया या मैदान तोरवान जंगी वर्दी पाईस आ खड़ा हुसैन दे खैमे च हुसैन ने सर तो पैर तय किया अब्बास जंगी वर्दी कह पाई मौला पाइए के तलवार जिरा खोद मौला पाइए सुन सो जुमला हुसैन जेड़ा आख्या गाजी लगा वन दो खोद ही पा लाए दो तलवार ही चाल है दो जिरे ही पा लाए जितना दिल लाख अज मैदान करबला शामियन मार गाजी सोच के लड़े तेरे बदले तो नहीं तेरिया भैन शाम के बाजार ही बने गाजी खोद ही सुते आए तलवार सट के आते हैं मैनू मारो मेरिया भैन कुछ मरा हबा सर दुरस दे के आखो आबास तेरी अपनी मुख अजर को मिनला हेक नेजा हेक कलम हेक मशकेजा गाजी तुर पिया सारा मजमून छोड़ दिता अठ चौकियां बाबा जी जेड़िया गाजी ने साली कराई नहरे फुरात घोड़ा पानी लहाया बड़ा तवील खुतबा दिता सरकार अब्बास ने चुल्लू पानी तो भरिया ने इबन साद के पास वे क्या दे तो आख्या ना नहरे फुरात साडा कब्जा है और लांती दे पुत्रा जब एक अब्बास का कब्जा है सैयदा दिन जे लड़ना होंदा तेरी इस नौ लख ते मेरे आन बने दा एक कमला काफी है मजबूरी है जो नाने दा दीन नहीं बचदा मरहबा मशक भरी ने बाजू ने करीब लाए गए ये बाजू पर हसरत भरी निगाह देखे दिन मसूमा तू पहले तारो हो ना मैं वादा पिया करे ना जद अकबर बाबा मेरी लाश ते आसी तू सा मेरे नाल नौ घोड़ा पानी तो बह इबन साद ऐलान करे जे पानी खैमे पहुंच गया जीती जिताई जंग हर वैसे जेड़ा हमला हुंदा गाजी दिफा करे ने इदे मंजर अलामा मजलसी सरकार लिख देन खैमे च केड़ा मंजर है हुसैन उच्चे जा टिप्पे च चढ़ के भीरा दी जंग खड़ा देता है ये हुसैन के दामन में छिपी आई है पीछे मुड़ के डिठा है चार साल की सैयद आती है निके निके हाथ जोड़ के आती है बाबा मैनू चाचा मिला सैयदा दे नवे एक मरण तो पहले मर वैसे आदि माँ के जख्मी पहलो के वास्ते चाचा मिला इन शबीर दीन दुआ हथ तो बुलंद किया है वेख आदि मैं चाचा नजर नहीं पी आता सैयदा दिन उठे वे जिथे मारो मारो की आवाज पी आती है जिदा मासूमा डिठा है बाजू कलम है मशक तस्मा मुंह गाजी है मशक ते झुके होया जेड़ा तीर आता है जिसम करेंदे मशक बचेंदे वे क्या दिन मैनू मारो है हुसैन की धी की अमानत अचानक घोड़ा खैमे के पास भजदा रहा है तो वैन सुनावा जिस ते हुसैन की माँ की मोह लगी हुई ये थाई हुरमिल मलाऊ ने तीर मारे जेड़ा सिद्धा मशक लग गया मशक चों पार हो के गाजी के सीने च लग गया पानी जमीन पे आया मैं तो इंजे पढ़दा रहा ना पानी ना आई अब्बास की सारी जिंदगी की मेहनत लुढ़ गई पहले खैमे दिर सैयदा दिन मिन्नत ला मैंने खैमे न लाए वन उत्ते लाए वन जिथे ढेर हजूम है
ਜਿਹੜੇ ਸੈਦ ਬੈਠੇ ਬਾਬਾ ਜੀ ਮਾਫੀ ਚ ਵਿਆਹ ਹੈ, ਘੋੜਾ ਮੁੜਦਾ ਪਿਆ, ਇੱਕ ਜ਼ਾਲਮ ਜ਼ੁਲਮ ਦਾ ਤੀਰ ਮਾਰਿਆ ਹੈ, ਗਾਜ਼ੀ ਦੀ ਪਰੇਸ਼ਾਨੀ ਇੱਥੇ ਲੱਗਾ। ਅੱਛਾ ਜੀ, ਤੈਨੂੰ ਰੋਂਦੇ ਪਾਇਓ, ਕੰਡਾ ਜੋ ਲੱਗ ਮੰਨੇ ਕਿਸ ਦੇ ਸਹਾਰੇ ਕੱਢਦੇ, ਬੋਲੋ ਹੱਥਾਂ ਦੇ ਬਾਜ਼ੂ ਤੋਂ ਪਹਿਲੇ ਕਲਮ ਹੋ ਗਏ ਹਨ। ਸੱਤੇ ਵਾਰੀ ਗਾਜ਼ੀ ਤੀਰ ਨੂੰ ਝਟਕਾ ਦਿੱਤਾ, ਤੀਰ ਨਹੀਂ ਡੱਟਾ, ਇਹ ਦੁਆ ਸਾਨੂੰ ਅੱਜ ਗਾਜ਼ੀ ਤੀਰ ਲਿਆ, ਇੱਕ ਜ਼ਾਲਿਮ ਜ਼ੁਲਮ ਦਾ ਗੁਰਜ਼ ਮਾਰਾ, ਗਾਜ਼ੀ ਜ਼ੀਨ ਤੂੰ ਜ਼ਮੀਨ ਤੇ ਜਣੇ, ਟਿੱਬੇ ਤੇ ਹੁਸੈਨ ਜਣੇ, ਖੈਮੇ ਦੇ ਦਰ ਤੇ ਅਲੀ ਦੀਆਂ ਧੀਆਂ ਝੜ ਪਈਆਂ ਹੈ, ਸੈਣ ਫਿਰਾ ਦਿਆਂ ਅਲੀ ਦੀ ਧੀ ਦੇ ਸਰ ਤੂੰ ਚਾਦਰ ਜਣੀਏ, ਮੈਂ ਚਾਦਰ ਦੇ ਕੇ ਆਖਿਆ ਚਾਦਰ ਕਰ, ਆਦੀ ਅੰਮ ਚਾਦਰ ਨ ਦੇ, ਮੱਡਾ ਪੁਰਕਿਆਂ ਦਾ ਨਾਮ ਮੈਨੂੰ ਲਹ ਗਏ, ਮਰਹਬਾ ਮਰਹਬਾ, ਇਵੇਂ ਹੁਸੈਨ ਦੀ ਕਮਰ ਤੇ ਦੋਵੇਂ ਹੱਥ ਆ ਗਏ, ਨਜਬ ਪਾਸ ਵੇਖਿਆ ਦਿਨ ਅਲ ਆਨ ਐਨ ਕਸਰਦਾਰੀ, ਬਾਬਾ ਨਜਬ ਚੋੜ ਮੜੀ ਕਮਰ ਤਰੁੱਟ ਗਈ, ਰੋਣ ਵਾਲੇ ਮੁੜ ਤਹਿਦ ਪੜਦੇ ਆਏ, ਅਕਬਰ ਦੀ ਲਾਜ ਤੋਂ ਕਿਵੇਂ ਗਈ ਹੈ ਸਾਨੂੰ ਪਤਾ ਨੂੰ, ਗਾਜ਼ੀ ਤੋਂ ਕਿਵੇਂ ਟੁਰ ਆਦੇ ਹਨ, ਇਹਨੇ ਵਜ੍ਹਾ ਟੁਰਦਾ ਜਿਵੇਂ ਨਬੀਨਾ ਕਬਰਿਸਤਾਨ ਟੁਰ, ਸੈਦ ਆਲਮ ਟੁਰਿਆ ਜਵਾਨ ਮੈਂ ਭੈਣਾਂ ਨੂੰ ਕਿਦਾਂ ਲੈ ਵੰਨਾ, ਸੈਦ ਆਦੇ ਹਨ ਮਸ਼ਵਰਾ ਦੇ ਸਕੀਨਾ ਦੁਲੇਂ ਦੀ ਵਧੀਏ, ਅਜਰਕੋ ਮਿਨ ਅੱਲਾ ਸਿਵਾਏ ਗੰਮੇ ਸ਼ਬੀਰ ਦਾ ਕੋਈ ਗਮ ਨਾ, ਬਹੁਆ ਔਖਾ ਗਾਜ਼ੀ ਦੇ ਕੋਲ ਆਇਆ, ਗਾਜ਼ੀ ਦੇ ਸਰ ਚਾਹੇ ਆਪਣੇ ਲਾਲੋਂ ਤੇ ਰੱਖਾ ਹੈ, ਜ਼ਖਮੀ ਪਛਾਣੀ ਚੁੰਮੀ ਹੈ, ਰੋ ਰੋ ਕੇ ਆਦਨ ਜਰਨੈਲ ਗਰੀਬ ਦੇ, ਉਹ ਲਸ਼ਕਰ ਦਾ ਉੱਠੀ ਵੀਰ ਦੇ ਨਾਲ ਅਲਾਏ, ਸੈਦ ਆਦਨ ਤੇਰੇ ਲਹਣ ਦੀ ਢਿਲਾਈ, ਢਾਲ ਬਖਤ ਕੀ ਆਈ ਓ ਮੇਰੇ ਬਖਤ ਦੀ ਢਾਲ ਫਿਰਾ, ਜਿੰਨਾ ਸਾਰੀ ਰਾਤ ਰੋਣਾ ਹੈ, ਗਾਜ਼ੀ ਦਾ ਸਰ ਚਾਇਆ ਪਹਿਲੇ ਫੌਜੀਆਂ ਦਾ ਮੰਜ਼ਰ, ਵੱਧ ਖੈਮਿਆਂ ਦਾ ਮੰਜ਼ਰ, ਗਾਜ਼ੀ ਆਦਰ ਮੌਲਾ ਇਹ ਮਨ ਮੰਜ਼ਰ ਕਿਉਂ ਵਿਖਾਇਆ, ਅਕਬਰ ਦਾ ਬਾਬਾ ਉੱਚਾ ਰੋਣਾ ਹੈ, ਰੋ ਰੋ ਕੇ ਆਦਨ ਲਾਇ ਜਾਕੇ ਗਾਇਨੀ, ਓਏ ਮਰਹਬਾ ਮਰਹਬਾ ਬਿਸਮਿਲ੍ਲਾ, ਮੇਰੇ ਹਿੱਸੇ ਦੀ ਮੁਖਾਣ ਹੋ ਗਈ, ਰੋਣ ਵਾਲੇ ਗਾਜ਼ੀ ਆਦਰ ਮੌਲਾ ਮਿੰਨਤ ਲਾ, ਮੇਰੀ ਅੱਖੀ ਚ ਰਾਤ ਰੇ ਸਾਫ ਕਰ, ਆਦਰ ਕਿਆ ਕਰੇ ਨਾ ਆਦਰ ਹੋਏ ਨਾ ਪੇਸ਼ੀ ਦਾ ਗਰੀਬ ਕੀ ਹੋ ਜਾਏ ਹੋ ਗਏ, ਹੁਸੈਨ ਆਦਰ ਸਮਝ ਨਹੀਂ ਆਈ, ਆਦਰ ਮੌਲਾ ਅਕਬਰ ਲੱਤ ਕੁਸਾਉਂ ਦੀ ਲਾਚ ਆਈ, ਕਾਸਮ ਦੀ ਲਾਚ ਦੇ ਟੁਕੜੇ ਚਾਏ ਨੇ, ਜਦ ਤੈਂ ਲੜੇ ਤੈਨੂੰ ਚਾਵਣ ਵਾਲਾ ਕੋਈ ਨਾ ਸੀ, ਸੈਦ ਆਦਰ ਕੋਈ ਆਵੇ ਨਾ ਆਵੇ, ਮੇਰੀ ਮਾਂ ਤਬਕੀਆ ਛੋੜੀ ਆਦਿ ਲਾਇਆ ਤੇਰੀ ਮਿੱਤਰ ਗਿਆ ਮੈਂ, ਮਰਹਬਾ ਬਿਸਮਿਲ੍ਲਾ, ਹੁਸੈਨ ਦੀ ਮਹਾਰਾਜੀ ਹੁਣ ਹੁਸੈਨ ਤੀਰ ਛਿੱਕ, ਹੁਣ ਸੈਦ ਆਦਰ ਮੈਂ ਮਜ਼ਦੂਰ, ਗਾਜ਼ੀ ਮੈਂ ਉਜਰਤ ਮੰਗਣਾ, ਆਦਿਆਂ ਮੌਲਾ ਹੁਕਮ ਕਰ, ਸੈਦ ਆਦਰ ਹੀ ਉਜਰਤ ਮੰਗਣਾ, 32 ਸਾਲ ਗੁਲਾਮ ਛਡਵਾ ਲਈਏ ਇੱਕ ਵਾਰੀ ਫਿਰਾ ਚੱਲ, ਗਾਜ਼ੀ ਆਦਰ ਕਿਵੇਂ ਸੱਦਿਆ ਅੰਮਾ ਨਾਰਾਜ਼ ਹੋ ਗਈ, ਆਦਨਾ ਮੇਰੀ ਅੰਗਲੀਆਂ ਦੇ ਦਰਮਿਆਨ ਜੋਏਗਾ, ਗਾਜ਼ੀ ਕੈਡੀ ਟਾ ਮੁਹੰਮਦ ਦੀ ਲਿਵਾਲ ਖੁੱਲੇ ਹੋਏ ਨਾ, ਆਦਿਆਂ ਫਿਰਾ ਸੱਦਿਆ ਅਜੀਬ ਕਿਸਮਤ ਹੁਸੈਨ ਤੇ ਅਬਾਸ ਦੀ, 32 ਸਾਲਾਂ ਦੇ ਬਾਅਦ ਮਿਲਣ ਦਾ ਮੌਕਾ ਆਇਆ, ਤਾਂ ਬਾਜ਼ੂ ਨਾਲ ਕੋਈ ਫਿਰਾ ਦੇ ਗੱਲ ਚ ਗੱਲ ਪਾਇਆ, ਗਾਜ਼ੀ ਪਹਿਲਾ ਵੈਣ ਕੀਤਾ ਆ ਮੈਂ ਪੁੱਤਰਾ ਮੋਇਆ ਵੀ ਰੋੜਾ ਆ
ਮੇਰਾ ਫਿਰਾਵਾ ਮੋਇਆ ਵੀਰੋਣਾ ਹਾਲੇ ਤ੍ਰੀ ਵਾਰੀ ਨਾਲ ਸਦਿਆ ਜੋ ਖੈਮੇ ਦੀ ਨਗਰੀ ਤੇ ਜ਼ਲਜ਼ਲਾ ਹੋਇਆ ਆਦਰ ਮੌਲਾ ਜ਼ਲਜ਼ਲਾ ਕਿਉਂ ਹੈ ਆਦਰ ਤੇਰਾ ਸਰ ਚਾਵਾਂ ਖੈਮਿਆਂ ਦਾ ਮੰਦਰ ਹੋਏਗਾ ਗਾਦੀ ਕੇ ਦਿੱਤਾ ਮਾਂ ਦੀ ਮਾਂ ਦੇ ਵਾਲ ਖੁੱਲੇ ਹੋਏਗਾ ਬੀਬੀਆਂ ਦੀਆਂ ਭੈਣ ਸਜਣ ਯਾ ਮੈਂ ਬਾਹਰ ਪਿਆ ਲਿਆ ਮਾਤਾ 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 ਗਾਦੀਆਂ ਦਾ ਬਾਹਰ ਲਿਆ ਓ ਮੇਰੀ ਖੁਤਬੇ ਪੜਨ ਵਾਲੀ ਭੈਣ ਗਾਦੀਆਂ ਦਾ ਬਾਹਰ ਨਾ ਆਵੇ ਮੇਰੀ ਸ਼ਰਾਬੀਆਂ ਦੇ ਨਾਲ ਬੋਲਣ ਵਾਲੀ ਭੈਣ ਓ ਭੈਣ ਪਿਆ ਕਰੇ ਨਾ ਜਿਸ ਤੇ ਹੁਸੈਨ ਦੀ ਮਾਂ ਦੀ ਮੋਹਰ ਲੱਗੀ ਹੋਈ ਹੈ ਹੁਣ ਹੁਸੈਨ ਆਦਰ ਗਾਦੀ ਤੇਰੀ ਮਹਿਲਾਜ ਖੈਮੇ ਲੈ ਗਾਦੀ ਆਦਰ ਮੌਲਾ ਮੇਰੀ ਮਜਬੂਰੀ ਹੈ ਹੁਸੈਨ ਆਦਰ ਕਿਹੜੀ ਮਜਬੂਰੀ ਰੋ ਰੋ ਕੇ ਆਦਰ ਮੇਰੀ ਲਾਸ਼ ਨੱਚਾ ਓ ਮੈਂ ਅਕਬਰ ਨਾ ਤੇ ਅਬਾਸ ਨਾ ਰੋ ਅਲਵਾਇਆ ਆਦਰ ਮੈਂ ਬਹਿਦਰੀਆ ਜਿਵੇਂ ਅਕਬਰ ਨੂੰ ਲੈ ਗਈ ਤੇਰੀ ਕਿਹੜੀ ਮਜਬੂਰੀ ਹੈ ਗਾਦੀ ਆਦਰ ਤੇ